ਸਤਿ ਸ਼੍ਰੀ ਅਕਾਲ ਦਰਸ਼ਕੋ। ਅੱਜ ਦਾ ਜਿਹੜੀ ਚਰਚਾ ਦਾ ਵਿਸ਼ਾ ਹੈ ਉਹ ਫੇਲੀਅਰ ਕਲੀਨਿਕਸ ਇਨ IVF ਹੈ। ਫੇਲੀਅਰ ਕਲੀਨਿਕਸ ਦੇ ਬਾਰੇ ਮੈਂ ਵੀਡੀਓ ਬਣਾਉਣ ਲਈ ਇਸ ਲਈ ਸੋਚਿਆ ਕਿਉਂਕਿ ਬਹੁਤ ਪੇਸ਼ੈਂਟਸ ਜਿਹੜੇ ਹੈਗੇ IVF ਫੇਲੀਅਰ ਦੇ ਉਹ ਇੱਧਰ ਉੱਧਰ ਜਿਹੜੇ ਹੈਗੇ ਕੰਸਲਟੇਸ਼ਨ ਲੈਂਦੇ ਰਹਿੰਦੇ ਔਰ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਹੁਣ ਅੱਗੇ ਕੀ ਕੀਤਾ ਜਾਏ। ਔਰ ਫੇਲੀਅਰ ਕਲੀਨਿਕਸ ਜਿਹੜੀਆਂ ਹੈਗੀਆਂ ਉਹ ਆਮ ਜਿਹੜੀ ਭਰੀ OPD ਹੈ ਉਸ ਤੋਂ ਅਲੱਗ ਇੱਕ ਦਿਨ ਸਪੈਸੀਫਾਈ ਕੀਤਾ ਜਾਣਾ ਚਾਹੀਦਾ ਹੈ, ਜਿਹਦੇ ਵਿੱਚ ਡਾਕਟਰ, ਐਂਬਰੀਓਲੋਜਿਸਟ ਅਤੇ ਜਿਹੜਾ ਕਾਊਂਸਲਰ ਹੈ ਉਹ ਇਕੱਠੇ ਬੈਠ ਕੇ ਪੇਸ਼ੈਂਟ ਨਾਲ ਸਲਾਹ ਮਸ਼ਵਰਾ ਕਰਨ ਕਿ ਹਾਂ ਇਹ, ਜਾਂ ਕਹਿ ਦਿਓ ਕਿ ਸੈਕਿੰਡ ਓਪੀਨੀਅਨ ਦੇਣ ਕਿ ਹਾਂ ਇਹ ਜਿਹੜਾ ਪਿਛਲਾ IVF ਹੋਇਆ ਹੈ ਇਹ ਕਿਉਂ ਫੇਲ ਹੋ ਗਿਆ ਅਤੇ ਹੁਣ ਅੱਗੇ ਕੀ ਸਲਿਊਸ਼ਨ ਹੈ। ਕਿਉਂਕਿ ਹਰ ਇੱਕ ਫਰਟੀਲਿਟੀ ਸੈਂਟਰ ਵਿੱਚ ਪੇਸ਼ੈਂਟਸ ਜਿਹੜੇ ਹੈਗੇ ਉਹਨਾਂ ਦਾ ਪਹਿਲੀ ਵਾਰੀ IVF ਕਰਨ ਨੂੰ ਤਾਂ ਕੋਈ ਵੀ ਤਿਆਰ ਹੋ ਜਾਂਦਾ, ਪਰ ਜਿਹੜਾ ਕੇਸ ਕੰਪਲੀਕੇਟ ਹੋ ਗਿਆ ਹੁੰਦਾ, ਇੱਕ ਵਾਰੀ ਫੇਲ ਹੋ ਗਿਆ ਹੁੰਦਾ। ਹਾਲਾਂਕਿ ਪੇਸ਼ੈਂਟ ਜਿਹੜਾ ਹੈਗਾ ਉਹ ਕਿਉਂਕਿ ਸਾਈਕੋਲੋਜੀਕਲੀ ਅਪਸੈਟ ਹੁੰਦਾ, ਉਹਨੂੰ ਬਸ ਇਹੀ ਲੱਗ ਰਿਹਾ ਹੁੰਦਾ ਕਿ ਡਾਕਟਰ ਨੇ ਸਹੀ ਨਹੀਂ ਕੀਤਾ, ਪਰ ਕਾਫੀ ਵਾਰ ਇਸ ਤਰ੍ਹਾਂ ਨਹੀਂ ਹੁੰਦਾ। ਇੱਕ IVF ਜਿਹੜਾ ਹੈਗਾ ਉਹ ਇੰਡੈਕਸ IVF ਸਾਈਕਲ ਹੁੰਦਾ, ਉਹਦੇ ਵਿੱਚ ਪਤਾ ਲੱਗਦਾ ਹੈ ਕਿ ਹਾਂ ਪ੍ਰੈਗਨੈਂਸੀ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ ਹੈ। ਕਾਫੀ ਵਧੀਆ ਚਾਂਸਸ ਹੁੰਦੇ ਹੈ ਪ੍ਰੈਗਨੈਂਸੀ ਹੋ ਜਾਏ, ਪਰ ਜੇ ਨਹੀਂ ਹੋ ਜਾਂਦੀ ਤਾਂ ਇੱਦਾਂ ਨਹੀਂ ਹੁੰਦਾ ਕਿ ਇਹਦਾ ਕੋਈ ਸੋਲਿਊਸ਼ਨ ਨਹੀਂ ਹੁੰਦਾ। ਪਰ ਮੈਂ ਜੋ ਆਪਣੀ ਫਰਟੀਲਿਟੀ ਦੀ ਪ੍ਰੈਕਟਿਸ ਵਿੱਚ ਸਮਝਿਆ ਹੈ ਉਹ ਇਹ ਹੈ ਕਿ ਫਰੈਸ਼ ਪੇਸ਼ੈਂਟ ਨੂੰ ਡਾਕਟਰਸ ਜਿਹੜੇ ਹੈਗੇ ਉਹ ਬਹੁਤ ਛੇਤੀ ਕਰਨ ਨੂੰ ਤਿਆਰ ਹੋ ਜਾਂਦੇ ਆ, ਪਰ ਫੇਲੀਅਰ ਪੇਸ਼ੈਂਟ ਜਿਹੜਾ ਭਰਿਆ ਪਿਆ ਹੁੰਦਾ ਹੈ, ਜਿਹੜਾ ਆਪਣੀ ਗੱਲ ਡਾਕਟਰ ਨੂੰ ਦੱਸਣਾ ਚਾਹੁੰਦਾ ਔਰ ਉਹ ਬਹੁਤ ਵਰੀਡ ਹੁੰਦਾ ਅੰਦਰੋਂ, ਤੇ ਪੈਸੇ ਵੀ ਮੁੱਕ ਚੁੱਕੇ ਹੁੰਦੇ ਆ ਔਰ ਉਹ ਬਹੁਤ ਕਹਿ ਲਓ ਅੰਦਰੋਂ ਦੀ ਟੁੱਟਿਆ ਹੁੰਦਾ, ਉਹਦੀ ਜਿਹੜੀ ਹੈਗੀ ਆ ਕੋਈ ਖਾਸ ਤਵੱਜੋ ਨਹੀਂ ਦਿੱਤੀ ਜਾਂਦੀ। ਪਰ IVF ਫੇਲੀਅਰ ਦੇ ਜਿਹੜੇ ਪੇਸ਼ੈਂਟਸ ਨੇ ਉਹ ਫਰਟੀਲਿਟੀ ਕਲੀਨਿਕ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦੇ ਹਨ। ਇਸ ਤਰ੍ਹਾਂ ਹੈ ਕਿ 50 to 70% ਪੇਸ਼ੈਂਟਸ ਫਰੈਸ਼ ਸਾਈਕਲ ਕਰਾ ਰਹੇ ਹੁੰਦੇ ਆ ਔਰ 30 to 40% ਪੇਸ਼ੈਂਟਸ ਜਿਹੜੇ ਹੈਗੇ ਆ ਉਹ ਪ੍ਰੀਵੀਅਸ IVF ਫੇਲੀਅਰਸ ਹੁੰਦੇ ਆ। ਇਟ ਇਜ਼ ਅ ਲਾਰਜ ਸੈਟ ਆਫ ਪੋਪੂਲੇਸ਼ਨ। ਇਹਨੂੰ ਅਸੀਂ ਇੱਦਾਂ ਇਗਨੋਰ ਨਹੀਂ ਕਰ ਸਕਦੇ ਕਿ ਅਸੀਂ ਉਹਨਾਂ ਨੂੰ ਇੱਦਾਂ ਹੀ ਛੱਡ ਦਈਏ ਅਤੇ ਫਰੈਸ਼ ਕੇਸਿਸ ਕਰਦੇ ਰਹੀਏ। ਸੋ ਜਿਹੜੇ ਫੇਲੀਅਰ ਕੇਸਿਸ ਹਨ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਇੱਕ ਐਕਸਪਰਟ ਡਾਕਟਰ ਕੋਲ ਜਾਣ, ਉਹਦੇ ਕੋਲੋਂ ਸੈਕਿੰਡ ਓਪੀਨੀਅਨ ਲੈਣ ਕਿ ਇਸ ਕੇਸ ਵਿੱਚ ਹੁਣ ਅੱਗੇ ਕੀ ਹੋਣਾ ਚਾਹੀਦਾ ਹੈ। ਔਰ ਸਿਰਫ ਇਹ ਡਾਕਟਰ ਨਹੀਂ, ਇੱਕ ਐਂਬਰੀਓਲੋਜਿਸਟ ਔਰ ਇੱਕ ਕਾਊਂਸਲਰ ਜਿਹੜਾ ਇੱਕ ਪੂਰੀ ਟੀਮ ਹੋਵੇ ਜਿਹੜੀ ਤੁਹਾਨੂੰ ਬਿਠਾ ਕੇ ਚੰਗੀ ਤਰ੍ਹਾਂ ਸਮਝੇ ਕਿ ਇਹ ਫੇਲੀਅਰ ਕਿਉਂ ਹੋ ਗਿਆ ਔਰ ਇਹ ਫੇਲੀਅਰ ਦਾ ਹੁਣ ਅੱਗੇ ਕੀ ਸਲਿਊਸ਼ਨ ਹੈ। ਸੋ ਫੇਲੀਅਰ ਕਲੀਨਿਕਸ ਜਿਹੜੀਆਂ ਹੈਗੀਆਂ ਇਹ ਸਪੈਸ਼ਲ ਕਲੀਨਿਕਸ ਨੇ, ਇਹ ਫਰਟੀਲਿਟੀ ਸੈਂਟਰ ਵਿੱਚ ਹੋਣੀਆਂ ਚਾਹੀਦੀਆਂ ਹਨ ਔਰ ਇਹਦੇ ਵਿੱਚ ਇੱਕ ਪਰਟੀਕੂਲਰ ਡੇ ਫਿਕਸ ਕੀਤਾ ਜਾਣਾ ਚਾਹੀਦਾ ਜਿਹਦੇ ਵਿੱਚ ਕੋਈ ਹੋਰ ਪੇਸ਼ੈਂਟ ਨਾ ਹੋਵੇ ਔਰ ਡਾਕਟਰ ਕੋਲ ਕਾਫੀ ਟਾਈਮ ਹੋਵੇ ਇੱਕ ਪੇਸ਼ੈਂਟ ਨੂੰ ਪਰਸਨਲ ਅਟੈਂਸ਼ਨ ਦੇਣ ਲਈ। ਔਰ ਇਸ ਵਿੱਚ ਇੱਕ ਪਲਾਨ ਬਣਾਇਆ ਜਾਏ, ਇੱਕ ਮਾਸਟਰ ਪਲਾਨ ਬਣਾਇਆ ਜਾਏ ਕਿ ਹਾਂ ਹੁਣ ਇਸ ਕੇਸ ਵਿੱਚ ਇਸ ਤਰ੍ਹਾਂ ਕਰਾਂਗੇ ਤਾਂ ਪ੍ਰੈਗਨੈਂਸੀ ਹੋਣ ਦੇ ਕਾਫੀ ਚਾਂਸਸ ਹਨ। ਇਸ ਵਿੱਚ ਮਲਟੀਪਲ ਜਿਹੜੀਆਂ ਹੈਗੀਆਂ ਅਸੀਂ ਆਪਸ਼ਨਸ ਸੁਜੈਸਟ ਕਰਦੇ ਹਾਂ। ਕਈ ਵਾਰੀ ਤਾਂ ਬੇਬੀ ਜਾਂ ਐਂਬਰੀਓ ਦੇ ਲੈਵਲ 'ਤੇ ਪ੍ਰੋਬਲਮ ਹੁੰਦੀ ਹੈ ਕਿ ਐਂਬਰੀਓ ਵਧੀਆ ਕੁਆਲਿਟੀ ਦਾ ਨਹੀਂ ਬਣਿਆ ਹੁੰਦਾ, ਉਹਦੇ ਵਿੱਚ ਡੋਨਰਸ ਦੀ ਜਿਹੜੀ ਹੈਗੀ ਹੈ ਸੁਜੈਸ਼ਨਸ ਦਿੱਤੀਆਂ ਜਾਂਦੀਆਂ ਹਨ, ਡੋਨਰ ਐਗ, ਡੋਨਰ ਸਪਰਮ, ਜਿਸ ਵੀ ਲੈਵਲ 'ਤੇ ਪ੍ਰੋਬਲਮ ਹੁੰਦੀ ਹੈ। ਉਸ ਤੋਂ ਇਲਾਵਾ ਜਿਹੜਾ ਹੈਗਾ ਕਈ ਵਾਰੀ ਐਂਬਰੀਓ ਦੇ ਲੈਵਲ 'ਤੇ ਪ੍ਰੋਬਲਮ ਨਹੀਂ ਹੁੰਦੀ, ਬੱਚੇਦਾਨੀ ਦੇ ਲੈਵਲ 'ਤੇ ਪ੍ਰੋਬਲਮ ਹੁੰਦੀ ਹੈ ਔਰ ਬੱਚੇਦਾਨੀ ਦੇ ਲੈਵਲ 'ਤੇ ਪ੍ਰੋਬਲਮ ਹੋ ਸਕਦੀ ਹੈ ਕਿ ਬੱਚੇਦਾਨੀ ਦੇ ਅੰਦਰ ਕੋਈ ਸਪੇਸ ਆਕੂਪਾਈਂਗ ਜਾਂ ਕੋਈ ਜਗ੍ਹਾ ਲੈਣ ਵਾਲੀ ਜਿਹੜੀ ਹੈਗੀ ਹੈ ਚੀਜ਼ ਹੈ, ਜਿੱਦਾਂ ਪੋਲਿਪ ਜਾਂ ਫਾਈਬਰੋਇਡ, ਜਿਹੜੇ ਇਹ ਰਿਮੂਵ ਕਰਨ ਦੀ ਲੋੜ ਪੈ ਸਕਦੀ ਹੈ। ਹਿਸਟਰੋਸਕੋਪੀ ਕੀਤੀ ਜਾਂਦੀ ਕਈ ਵਾਰੀ ਬਿਨਾਂ ਕਿਸੇ ਕਾਰਨ ਤੋਂ ਜਦੋਂ ਬਾਰ-ਬਾਰ ਰਿਕਰੈਂਟ ਪ੍ਰੈਗਨੈਂਸੀ ਲਾਸ ਹੋ ਰਿਹਾ। ਔਰ ਕੁਝ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਐਂਬਰੀਓ ਵੀ ਵਧੀਆ ਹੁੰਦਾ ਹੈ, ਯੂਟਰਸ ਦੀ ਲਾਈਨਿੰਗ ਵੀ ਵਧੀਆ ਹੁੰਦੀ ਹੈ, ਪਰ ਦੋਨਾਂ ਦੀ ਆਪਸ ਵਿੱਚ ਟਾਈਮਿੰਗਸ ਦੀ ਪ੍ਰੋਬਲਮ ਹੁੰਦੀ ਹੈ, ਜਿਹਨੂੰ ਸੋਲਵ ਕਰਨ ਲਈ ਇੱਕ ਸੈੱਟ ਆਫ ਟੈਸਟ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਐਂਡੋਮੈਟਰੀਅਲ ਰਿਸੈਪਟਿਵਿਟੀ ਐਰੇ ਕਹਿੰਦੇ ਹਾਂ, ਜਿਹੜਾ ਅਸੀਂ ਚੈੱਕ ਕਰਦੇ ਹਾਂ ਕਿ ਬੱਚੇਦਾਨੀ ਜਿਹੜੀ ਹੈਗੀ ਆ ਉਹਦੇ 'ਚ ਅਸੀਂ ਕੀ ਐਂਬਰੀਓਜ਼ ਸਹੀ ਟਾਈਮ 'ਤੇ ਪਾ ਰਹੇ ਹਾਂ ਜਾਂ ਨਹੀਂ ਪਾ ਰਹੇ। ਬਟ ਫਾਈਨਲੀ ਇੰਨੀ ਬਰੀਕੀ ਵਿੱਚ ਤਾਂ ਨਹੀਂ ਜਾਇਆ ਜਾ ਸਕਦਾ ਇਸ ਵੀਡੀਓ ਦੇ ਮਾਧਿਅਮ ਤੋਂ, ਪਰ ਅਸੀਂ ਇਹ ਸਮਝਣਾ ਹੈ ਕਿ ਇਹਦੇ ਪਿੱਛੇ ਜੇ ਕੋਈ ਮਾਸਟਰ ਪਲਾਨ ਬਣਾਇਆ ਜਾਏ ਤਾਂ ਹਰ ਇੱਕ ਪੇਸ਼ੈਂਟ ਜਿਹੜਾ IVF ਫੇਲੀਅਰ ਦਾ ਹੈ ਉਹਦਾ ਸਲਿਊਸ਼ਨ ਮਿਲ ਜਾਂਦਾ। ਕੁਝ 5 to 10% ਪੇਸ਼ੈਂਟਸ ਹੁੰਦੇ ਹਨ ਜਿਨ੍ਹਾਂ ਨੂੰ ਇਨਟਰੈਕਟੇਬਲ ਰਿਕਰੈਂਟ ਪ੍ਰੈਗਨੈਂਸੀ ਲਾਸ ਵੀ ਹੋ ਰਿਹਾ ਹੁੰਦਾ ਔਰ ਇਹਦਾ ਕੋਈ ਸਲਿਊਸ਼ਨ ਵੀ ਨਹੀਂ ਨਿਕਲ ਰਿਹਾ ਹੁੰਦਾ, ਔਰ ਜਿਹੜੇ ਵੀ ਟੈਸਟ ਪੋਸੀਬਲ ਨੇ ਉਹ ਕਰਾ ਕੇ ਵੀ ਪਤਾ ਲੱਗ ਰਿਹਾ ਹੁੰਦਾ ਕਿ ਇਹਦੇ ਵਿੱਚ ਕੋਈ ਜਿਹੜਾ ਹੈਗਾ ਸਲਿਊਸ਼ਨ ਨਹੀਂ ਹੈ। ਉਹ ਪੇਸ਼ੈਂਟਸ ਨੂੰ ਅਡੋਪਸ਼ਨ ਦੀ ਵੀ ਸੁਜੈਸ਼ਨ ਦਿੱਤੀ ਜਾਂਦੀ ਹੈ ਔਰ ਜਿਹੜਾ ਕਾਊਂਸਲਰ ਹੈ ਉਹ ਇਸ ਚੀਜ਼ 'ਚ ਐਕਸਪਰਟ ਹੁੰਦਾ, ਉਹ ਤੁਹਾਨੂੰ ਫਰਦਰ ਜਿਹੜਾ ਹੈ ਅਡੋਪਸ਼ਨ ਦੀ ਕਿਹੜੀ ਸਾਈਟ 'ਤੇ ਜਾਣਾ ਹੈ, ਪੇਪਰ ਵਰਕ ਕਿੱਦਾਂ ਕਰਨਾ, ਇਹਦੀਆਂ ਕੀ ਰਿਕੁਆਇਰਮੈਂਟਸ ਨੇ ਉਹ ਡਿਟੇਲ ਵਿੱਚ ਦੱਸਦਾ ਹੈ, ਕਿਉਂਕਿ ਇਹ ਸਾਲ 2 ਸਾਲ ਦਾ ਪ੍ਰੋਸੀਜਰ ਹੁੰਦਾ। ਔਰ ਜਿਹੜੇ ਇਨਟਰੈਕਟੇਬਲ ਕੇਸਿਸ ਨੇ ਫੇਲੀਅਰ ਕਲੀਨਿਕਸ ਵਿੱਚ ਜਿਨ੍ਹਾਂ ਦਾ ਕੋਈ ਸਲਿਊਸ਼ਨ ਨਹੀਂ ਨਿਕਲਦਾ, ਉਹਨਾਂ ਦਾ ਇੱਕ ਜਿਹੜਾ ਵਧੀਆ ਐਕਸਪਰਟ ਹੈ ਉਹ ਸਿਰਫ IVF ਕਰਨ ਦੀ ਨਹੀਂ ਕਰਦਾ, ਉਹ ਪੇਸ਼ੈਂਟ ਨੂੰ ਸਲਿਊਸ਼ਨਸ ਦੱਸਦਾ ਹੈ।
ਉਹ ਸੈੱਟ ਆਫ ਪੇਸ਼ੈਂਟਸ ਆਮ ਕਰਕੇ ਉਹ ਹੁੰਦੇ ਹਨ ਜਿਨ੍ਹਾਂ ਨੂੰ ਬੇਸਿਕਲੀ ਸਰੋਗੇਸੀ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਬੱਚੇਦਾਨੀ ਜਿਹੜੀ ਹੈਗੀ ਹੈ ਉਹਦੇ ਅੰਦਰ ਦੀ ਲਾਈਨਿੰਗ ਜਿਹੜੀ ਹੈ ਉਹ ਨਾ ਰਿਸੈਪਟਿਵ ਹੁੰਦੀ ਹੈ ਜਾਂ ਬਹੁਤ ਥਿਨ ਹੁੰਦੀ ਹੈ। ਔਰ ਸਰੋਗੇਸੀ ਜਿਹੜੀ ਹੈਗੀ ਆ ਉਹਦੇ ਅੱਜ ਕੱਲ੍ਹ ਕਾਨੂੰਨੀ ਤੌਰ 'ਤੇ ਕਾਫੀ ਜਿਹੜਾ ਹੈਗਾ ਕੰਸਟ੍ਰੇਂਟ ਹੈ। ਕਾਨੂੰਨ ਜਿਹੜਾ ਹੈਗਾ ਉਹ ਇੰਟਰਨੈਸ਼ਨਲ ਕੈਂਡੀਡੇਟ ਦੀ ਸਰੋਗੇਸੀ ਅਲਾਉ ਨਹੀਂ ਕਰਦਾ। ਉਸ ਤੋਂ ਇਲਾਵਾ ਜਿਹੜਾ ਇੰਡੀਅਨ ਪੇਸ਼ੈਂਟ ਹੈ ਉਹਦੇ ਵਿੱਚ ਵੀ ਸਰੋਗੇਸੀ ਦੇ ਬਹੁਤ ਸਾਰੇ ਕਾਨੂੰਨ ਆ ਗਏ ਅੱਜ ਕੱਲ੍ਹ। ਪੈਸੇ ਦਾ ਲੈਣ ਦੇਣ ਜਿਹੜਾ ਉਹ ਸਰੋਗੇਸੀ ਵਿੱਚ ਕਾਨੂੰਨ ਦੇ ਦਾਇਰੇ ਵਿੱਚ ਬੰਦ ਹੋ ਗਿਆ ਹੈ। ਹਾਲਾਂਕਿ ਇਹ ICMR ਗਾਈਡਲਾਈਨਸ ਨੇ, ਇਹ ਹਲੇ ਲਾਅ ਨਹੀਂ ਬਣਿਆ, ਪਰ ਫਿਰ ਵੀ ਕੁਛ ਹੀ ਸੈਂਟਰਸ ਜਿਹੜੇ ਹੈਗੇ ਉਹ ਸਰੋਗੇਸੀ ਜਿਹੜੀ ਹੈਗੀ ਉਹ ਆਫਰ ਕਰ ਰਹੇ ਹਨ। ਪਰ ਸਰੋਗੇਸੀ ਵਿੱਚ ਹੋਰ ਮਲਟੀਪਲ ਇਸ਼ੂਜ਼ ਹਨ, ਜਿੱਦਾਂ ਕਿ ਸਰੋਗੇਟ ਕਿੱਥੋਂ ਮਿਲੇਗੀ ਔਰ ਫੈਮਿਲੀ ਮੈਂਬਰ ਸਰੋਗੇਟ ਬਣੇਗਾ ਕਿ ਨਹੀਂ ਬਣੇਗਾ, ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੈ ਉਹਨਾਂ ਤੋਂ ਬਚਣ ਲਈ ਕਿ ਪੇਸ਼ੈਂਟਸ ਜਿਹੜੇ ਹੈ ਉਹ ਅਡੋਪਸ਼ਨ ਨੂੰ ਜਿਹੜਾ ਹੈਗਾ ਰਿਜ਼ੋਰਟ ਕਰਦੇ ਨੇ। ਅਤੇ ਅਡੋਪਸ਼ਨ ਜਿਹੜੀ ਹੈਗੀ ਏਜੰਸੀ ਤੋਂ ਵੀ ਹੋ ਸਕਦੀ ਹੈ ਔਰ ਅਡੋਪਸ਼ਨ ਜਿਹੜੀ ਹੈਗੀ ਉਹ ਕਿਸੇ ਫੈਮਿਲੀ ਮੈਂਬਰ ਤੋਂ ਵੀ ਹੋ ਸਕਦੀ ਹੈ। ਪਰ ਇਸ ਚੀਜ਼ ਦੀ ਜਿਹੜੀ ਹੈਗੀ ਹੈ ਬੈਠ ਕੇ ਚੰਗੀ ਤਰ੍ਹਾਂ ਸਲਾਹ ਮਸ਼ਵਰਾ ਕਰਨ ਲਈ ਡਾਕਟਰ, ਕਾਉਂਸਲਰ ਅਤੇ ਐਮਬਰੀਓਲੋਜਿਸਟ ਦੀ ਇੱਕ ਟੀਮ ਬੈਠੇ ਫੇਲੀਅਰ ਕਲੀਨਿਕਸ ਵਿੱਚ, ਜਿਹੜੀ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਉਹਦੀ ਗੱਲ ਸੁਣੇ, ਉਹਦੀ ਗੱਲ ਸਮਝੇ ਐਜ਼ ਅ ਕਪਲ, ਅਤੇ ਉਹਨਾਂ ਨੂੰ ਅੱਗੇ ਫਿਊਚਰ ਸੁਜੈਸ਼ਨ ਦੇਵੇ। TLC ਜਾਂ ਟੈਂਡਰ ਲਵਿੰਗ ਕੇਅਰ ਵੀ ਇੱਦਾਂ ਦੇ ਪੇਸ਼ੈਂਟਸ ਜਿਹੜੇ ਬਹੁਤ ਡਿਮਾਂਡ ਕਰਦੇ ਹੈ, ਕਿਉਂਕਿ ਉਹਨਾਂ ਨੂੰ ਇੱਕ ਤਾਂ ਅੱਗੇ ਕੁਝ ਦਿਖਾਈ ਨਹੀਂ ਦੇ ਰਿਹਾ ਹੁੰਦਾ ਔਰ ਫਾਈਨੈਂਸ਼ੀਅਲੀ ਵੀ ਉਹ ਕਾਫੀ ਉਹਨਾਂ ਨੂੰ ਸੈਟਬੈਕ ਮਿਲੀ ਹੁੰਦੀ ਹੈ। ਇਹ ਜਿਹੜੀ ਹੈਗੀ ਹੈ ਇੱਕ ਬਹੁਤ ਵੱਡਾ ਐਸੈਟ ਹੈ ਕਿਸੇ ਵੀ IVF ਸੈਂਟਰ ਦਾ। ਆਈ ਹੋਪ ਕਿ ਇਸ ਵੀਡੀਓ ਤੋਂ ਜਿਹੜਾ ਹੈਗਾ ਅਸੀਂ ਇਹ ਸਮਝ ਪਾਏ ਹੋਵਾਂਗੇ ਕਿ ਫੇਲੀਅਰ ਕਲੀਨਿਕਸ ਜਿਹੜੀਆਂ ਉਹ ਕਾਫੀ ਇੰਪੋਰਟੈਂਟ ਹਨ ਔਰ ਇਹ ਜਿਹੜੇ ਵੀ ਸੈਂਟਰ ਆਫਰ ਕਰ ਰਹੇ ਹਨ ਉੱਥੇ ਜ਼ਰੂਰ ਜਾ ਕੇ ਅਤੇ ਸਲਾਹ ਮਸ਼ਵਰਾ ਕਰਨਾ ਚਾਹੀਦਾ ਹੈ। ਤੁਹਾਡਾ ਬਹੁਤ